ओए शर्मा जी, ये बेफिक्र दी उम्र दे विच ये गोड्यां दा दर्द लई क्यों बैठे हो? हाँ, हर किसी दी किस्मत तुहाडे वर्गी नहीं हुंदी अनूप जी, जिन्हां दे गोडे भी ठीक ते दिल भी मस्त। अच्छा भाई, मैं तुहाडे दिल दा दर्द तां नहीं दूर कर सकदा, पर तुहाडे गोड्यां दा दर्द दूर कर सकदा। ये है ऑर्थो बाम, इनू लाओ अते सारे दर्दां तों आराम पाओ। तुसी किसी दे दिल दा दर्द तां नहीं दूर कर सकदे, पर गोड्यां दा दर्द तां दूर कर सकदे हो। हर दर्द नूं करे नाकाम डी मार्क ऑर्थो बाम। जादुई गलहरी। किसे जंगल विच गुलगुली नाम दी एक गलहरी रहिंदी सी। गुलगुली नूं पता नहीं सी कि ओह एक जादुई गलहरी है। इस गल दा पता सिर्फ ओहदे पिता फुल्लां नूं ही सी। किसे नूं छूण ते ही ओहदी सारी इच्छा पूरी हो जांदी सी, जिहदा फायदा फुल्लां पूरा चकदा सी। फुल्ला बाबा, कई दिनां तों मैं कोशिश कर रहा हां कि मेरी खब्बी अक जेड़ी फटक रही है ओह ठीक हो जाए। कि तुसी एदे लई कुछ कर सकदे हो, क्योंकि मैं बहुत दिनों तो परेशान हाँ। बच्चे, खब्बी अक दा फटकना सही नहीं हुंदा, इनू जिन्नी जल्दी हो सके सही करना पऊगा। ये गल तुसी सारियां नूं भी पता है कि मैं अपनी कुड़ी गुलगुली दे बिना किसी भी काम नूं हाथ नहीं पाता, ते इस वार भी मैं नहीं पाऊंगा। पुत गुलगुली इत्थे आ, चल मेरे नाल, इस भगत दे सिर ते मेरे नाल हाथ रख। किवें दा लग रहा है भगता? चमत्कार, बाबा फुल्ला दी महिमा अपरंपार है, मेरी अक दा फड़कना बंद हो गया। धन्यवाद बाबा जी, तुहाडी जय होवे। बाबा फुल्ला दी जय होवे। बाबा फुल्ला दी जय होवे। बस बस, ये सब तुहाडा प्यार है अते उत्ते वाले दी महिमा जो मैं नी मदद कर पांदा हां। इसे तरह फुल्ला सारे पिंड वालियां नू पागल बनाया करता सी। सारे पिंड वालियां नू लगदा सी कि फुल्ला रब दा भेजा होया बंदा है, अते सारे अपनी हर समस्या दा समाधान उदे तो ही करवाया करदे सी। अते बदले च फुल्लां दे झोले च बहुत सारे पैसे दे के चले जांदे सी। पैसियां दे लालच च फुल्लां नू इह सब कुछ बहुत वधिया लगदा सी। गुलगुली नूं भी हुण तक यही लग रहा सी कि उहदे पिता जी कोल किसे तरह की जादुई शक्ति है। एवें ही काफ़ी दिन लंघ गए। एक दिन गुलगुली नदी दे कोल बैठी सी, ते उदों ही पानी चों बह रही मछली अपने आप ही तड़पन लगी। मछली की चीकती हुई आवाज़ सुन के गुलगुली नूं बहुत ही बुरा लग रहा सी। वो उन्हूं अपने पिता जी दे कोल लैके जाना चाहती सी, पर जे वो मछली नूं पानी चों कढ दी ते उन्हूं होर भी परेशानी हो सकती सी। यही सोच के गुलगुली रोन लगती है। मैं तुहाडी मदद करना चाहती हाँ, पर मैं तुहाडी मदद करा तो करा कीवें? गुलगुली नूं रोंदा होया वेख के मछली नदी दे कंडे आन लगी, जिस तों बाद गुलगुली ने ओदे उत्ते हाथ रख के उन्हूं सहलाना शुरू कर दिता। पर जिवें ही गुलगुली ने उन्हूं छूया ते मछली का सारा दर्द छू मंत्र हो गया। ये वेख के गुलगुली अते मछली दोवें ही हैरान सी। हाँ, ऐ किवें हो सकता है? मेरे टच करन नाल इतना सारा दर्द किवें गायब हो गया? उत्ते ही मछली ने गुलगुली नूं जादुई गलहरी कहना शुरू कर दिता। ये सुन के गुलगुली बहुत ही खुश हुई। मैं ओ भी जादुई? पर जादू ता पिता जी कोल है, ते मेरे कोल कीवें? गुलगुली काफी देर तक इसे गल नूं सोचदी रही। उन्हूं ये लग रहा सी कि शायद पिता जी दिया कुछ शक्तियां उदे कोल आ गईयां ने, इसी वजह नाल वो ये सब कुछ कर पा रही सी। एदां ही सोचदे हुए वो अपने घर वल नूं निकल गई। राह च जांदे जांदे उन्हूं एक लूंबड़ी मिली। ओए शर्मा जी, ये बेफिक्र दी उम्र दे विच ये गोड्यां दा दर्द लई क्यों बैठे हो? हाँ, हर किसी दी किस्मत तुहाडे वर्गी नहीं हुंदी अनूप जी, जिन्हां दे गोडे भी ठीक ते दिल भी मस्त। अच्छा भाई, मैं तुहाडे दिल दा दर्द तां नहीं दूर कर सकदा, पर तुहाडे गोड्यां दा दर्द दूर कर सकदा। ये है ऑर्थो बाम, इनू लाओ अते सारे दर्दां तों आराम पाओ। तुसी किसी दे दिल दा दर्द तां नहीं दूर कर सकदे, पर गोड्यां दा दर्द तां दूर कर सकदे हो। हर दर्द नूं करे नाकाम डी मार्क ऑर्थो बाम।
ਜੋ ਕਿ ਬਹੁਤ ਦੁਖੀ ਸੀ ਅਤੇ ਪਰੇਸ਼ਾਨੀ ਦੇ ਕਾਰਨ ਉਹ ਰੋ ਰਹੀ ਸੀ। ਲੂੰਬੜੀ ਨੂੰ ਰੋਂਦਾ ਹੋਇਆ ਵੇਖ ਉਹਦਾ ਮਨ ਬਹੁਤ ਜ਼ਿਆਦਾ ਭਰ ਆਇਆ ਅਤੇ ਉਹਨੇ ਲੂੰਬੜੀ ਤੋਂ ਪੁੱਛਿਆ, ਕੀ ਹੋਇਆ ਲੂੰਬੜੀ ਭੈਣ, ਤੁਸੀਂ ਰੋ ਕਿਉਂ ਰਹੇ ਹੋ? ਭੈਣ ਗੁਲਗੁਲੀ, ਕੱਲ ਰਾਤ ਤੋਂ ਮੇਰੇ ਢਿੱਡ 'ਚ ਬਹੁਤ ਦਰਦ ਹੋ ਰਿਹਾ ਹੈ। ਮੈਂ ਹਰ ਤਰ੍ਹਾਂ ਦੀ ਦਵਾਈ ਖਾ ਕੇ ਵੀ ਵੇਖ ਲਈ ਪਰ ਇਹ ਦਰਦ ਜਾਣ ਦਾ ਨਾਮ ਹੀ ਨਹੀਂ ਲੈ ਰਿਹਾ। ਤੇ ਤੁਸੀਂ ਮੇਰੇ ਪਿਤਾ ਜੀ ਕੋਲ ਚੱਲੋ, ਉਹ ਤੁਹਾਨੂੰ ਉਸੇ ਵੇਲੇ ਠੀਕ ਕਰ ਦੇਣਗੇ। ਮੇਰੇ ਕੋਲ ਦੇਣ ਲਈ ਪੈਸੇ ਵੀ ਨਹੀਂ ਨੇ ਅਤੇ ਤੁਹਾਡੇ ਪਿਤਾ ਜੀ ਤਾਂ ਬਿਨਾਂ ਪੈਸੇ ਦੇ ਚਮਤਕਾਰ ਵੀ ਨਹੀਂ ਕਰਦੇ। ਏਦਾਂ ਦਾ ਕੁਝ ਨਹੀਂ ਹੈ, ਪਾਪਾ ਨੂੰ ਪੈਸਿਆਂ ਦਾ ਲਾਲਚ ਨਹੀਂ ਹੈ, ਉਹ ਗਰੀਬਾਂ ਦਾ ਇਲਾਜ ਕਰਦੇ ਨੇ ਬਿਨਾਂ ਕੁਝ ਲਿੱਤੇ। ਨਹੀਂ ਗੁਲਗੁਲੀ ਭੈਣ, ਉਹ ਬਿਨਾਂ ਪੈਸਿਆਂ ਦੇ ਕਿਸੇ ਦਾ ਇਲਾਜ ਨਹੀਂ ਕਰਦੇ। ਭੈਣ ਹੁਣ ਤੂੰ ਹੀ ਕੁਝ ਕਰ ਕਿ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਜਾਦੂ ਨਹੀਂ ਹੈ ਕਿ? ਸਭ ਕੁਝ ਤਾਂ ਪਿਤਾ ਜੀ ਕੋਲ ਹੈ, ਮੇਰੇ ਕੋਲ ਕੋਈ ਜਾਦੂ ਨਹੀਂ ਹੈ। ਲੂੰਬੜੀ ਦਰਦ ਨਾਲ ਤੜਪ ਰਹੀ ਸੀ, ਉਹਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਹ ਜ਼ਮੀਨ ਤੇ ਹੀ ਗਿਰ ਗਈ। ਇਹ ਦੇਖ ਕੇ ਗੁਲਗੁਲੀ ਉਸ ਲੂੰਬੜੀ ਨੂੰ ਚੱਕਣ ਲੱਗੀ। ਜਿਵੇਂ ਹੀ ਉਹਨੇ ਉਸ ਲੂੰਬੜੀ ਨੂੰ ਛੂਇਆ ਤੇ ਉਹਦਾ ਵੀ ਸਾਰਾ ਦਰਦ ਠੀਕ ਹੋ ਗਿਆ। ਓਏ ਗੁਲਗੁਲੀ ਭੈਣ, ਤੇਰੇ ਟੱਚ ਕਰਦੇ ਹੀ ਮੇਰੀ ਤਬੀਅਤ ਠੀਕ ਹੋ ਗਈ, ਕੀ ਤੇਰੇ ਕੋਲ ਵੀ ਫੂਲਾ ਬਾਬਾ ਵਰਗਾ ਜਾਦੂ ਹੈ? ਮੈਨੂੰ ਇਸ ਬਾਰੇ 'ਚ ਕੁਝ ਵੀ ਨਹੀਂ ਪਤਾ, ਹੋ ਸਕਦਾ ਹੈ ਕਿ ਪਿਤਾ ਜੀ ਦੀ ਕੁਝ ਸ਼ਕਤੀਆਂ ਮੇਰੇ ਕੋਲ ਆ ਗਈਆਂ ਹੋਣ। ਇਹ ਤਾਂ ਬਹੁਤ ਚੰਗੀ ਗੱਲ ਹੈ, ਪਰ ਗੁਲਗੁਲੀ ਭੈਣ ਮੈਂ ਤੈਨੂੰ ਕੁਝ ਦੇ ਨਹੀਂ ਪਾਵਾਂਗੀ। ਮੇਰੇ ਕੋਲ ਜਿਹੜੇ ਪੈਸੇ ਸੀ ਉਹ ਮੈਂ ਦਵਾਈਆਂ 'ਚ ਲਗਾ ਦਿੱਤੇ। ਨਹੀਂ ਲੂੰਬੜੀ ਭੈਣ, ਮੈਨੂੰ ਪੈਸਿਆਂ ਦੀ ਕੋਈ ਲੋੜ ਨਹੀਂ ਹੈ, ਤੁਸੀਂ ਠੀਕ ਹੋ ਗਏ ਨਾ ਤੇ ਮੇਰੇ ਲਈ ਉਹੀ ਕਾਫੀ ਹੈ। ਤੇਰਾ ਦਿਲ ਕਿੰਨਾ ਵੱਡਾ ਹੈ ਭੈਣ। ਲੂੰਬੜੀ ਦੀ ਮਦਦ ਕਰਕੇ ਗੁਲਗੁਲੀ ਉੱਥੋਂ ਦੀ ਚਲੀ ਗਈ। ਜਿਵੇਂ ਹੀ ਉਹ ਘਰੇ ਪਹੁੰਚੀ ਉਹਨੇ ਵੇਖਿਆ ਕਿ ਉੱਥੇ ਸਾਰੇ ਜਾਣੇ ਬੈਠੇ ਸੀ, ਜਿੱਥੇ ਉਹਦੇ ਪਿਤਾ ਫੁੱਲਾ ਉਹਦਾ ਇੰਤਜ਼ਾਰ ਕਰ ਰਹੇ ਸੀ। ਪੁੱਤੇ ਕਿੱਥੇ ਚਲੀ ਗਈ ਸੀ ਤੂੰ? ਤੈਨੂੰ ਪਤਾ ਹੈ ਨਾ ਕਿ ਤੇਰੇ ਬਿਨਾਂ ਮੈਂ ਕਿਸੇ ਦਾ ਵੀ ਇਲਾਜ ਨਹੀਂ ਕਰਦਾ, ਚੱਲ ਛੇਤੀ ਆ, ਸਾਰੇ ਤੇਰਾ ਇੰਤਜ਼ਾਰ ਕਰ ਰਹੇ ਨੇ। ਗੁਲਗੁਲੀ ਆਪਣੇ ਪਿਤਾ ਦੀ ਗੱਲ ਸੁਣ ਕੇ ਉਹਦੇ ਕੋਲ ਚਲੀ ਗਈ ਅਤੇ ਆਪਦੇ ਪਿਤਾ ਦੇ ਨਾਲ ਮਿਲ ਕੇ ਸਾਰਿਆਂ ਦਾ ਇਲਾਜ ਕਰਨ ਲੱਗੀ। ਗੁਲਗੁਲੀ ਨੂੰ ਹੁਣ ਥੋੜ੍ਹਾ ਬਹੁਤ ਸ਼ੱਕ ਹੋਣ ਲੱਗਾ ਸੀ। ਜਦ ਫੁੱਲਾ ਸਾਰਿਆਂ ਨੂੰ ਹੱਥ ਲਾ ਰਿਹਾ ਸੀ ਤੇ ਬਿਨਾਂ ਫੁੱਲਾ ਦਾ ਹੱਥ ਫੜੇ ਉਹਨੇ ਮਰੀਜ਼ ਨੂੰ ਛੂ ਦਿੱਤਾ ਅਤੇ ਮਰੀਜ਼ ਉਸੇ ਵੇਲੇ ਹੀ ਠੀਕ ਹੋ ਗਿਆ। ਹੁਣ ਗੁਲਗੁਲੀ ਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਹੁਣ ਤੱਕ ਜੋ ਵੀ ਜਾਦੂ ਹੋ ਰਿਹਾ ਸੀ ਉਹ ਉਹਦੇ ਪਿਤਾ ਜੀ ਦੀ ਵਜ੍ਹਾ ਨਾਲ ਨਹੀਂ ਬਲਕਿ ਗੁਲਗੁਲੀ ਦੀ ਵਜ੍ਹਾ ਨਾਲ ਇਹ ਸਭ ਹੋ ਰਿਹਾ ਸੀ। ਇਹ ਗੱਲ ਜਾਣਨ ਤੋਂ ਬਾਅਦ ਉਹਨੇ ਆਪਣੇ ਪਿਤਾ ਜੀ ਨੂੰ ਕਿਹਾ, ਪਿਤਾ ਜੀ ਤੁਸੀਂ ਇਹ ਸਭ ਕਿਉਂ ਕਰ ਰਹੇ ਹੋ? ਜਾਦੂ ਮੇਰੇ 'ਚ ਹੈ ਤੇ ਇਹਦੇ ਬਾਰੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਪਹਿਲਾਂ ਤਾਂ ਇਹ ਗੱਲ ਜਾਣ ਕੇ ਫੁੱਲਾ ਥੋੜਾ ਘਬਰਾ ਗਿਆ ਪਰ ਜਦੋਂ ਸੱਚਾਈ ਤੋਂ ਪਰਦਾ ਉੱਠਿਆ ਤੇ ਉਹਨੇ ਸਾਰਿਆਂ ਦੇ ਸਾਹਮਣੇ ਆਪਣੀ ਗਲਤੀ ਮੰਨ ਲਈ। ਮੈਂ ਪੈਸਿਆਂ ਦੇ ਲਾਲਚ 'ਚ ਇਹ ਸਭ ਕਰ ਰਿਹਾ ਸੀ, ਮੈਨੂੰ ਮਾਫ ਕਰ ਦੇਈਂ ਪੁੱਤ, ਮੈਂ ਲਾਲਚੀ ਹੋ ਗਿਆ ਸੀ, ਇਸ ਲਈ ਮੈਂ ਤੇਰੇ ਜਾਦੂਈ ਹੋਣ ਦਾ ਫਾਇਦਾ ਚੱਕਿਆ। ਤੁਸੀਂ ਹੁਣ ਤੱਕ ਜੋ ਵੀ ਕਰ ਰਹੇ ਸੀ ਉਹ ਬਿਲਕੁਲ ਵੀ ਸਹੀ ਨਹੀਂ ਸੀ। ਵਰਦਾਨ 'ਚ ਮਿਲੇ ਜਾਦੂ ਦਾ ਇਸਤੇਮਾਲ ਤੁਸੀਂ ਆਪਣੇ ਲਾਲਚ ਲਈ ਕਰ ਰਹੇ ਹੋ। ਮੈਂ ਹੁਣ ਏਦਾਂ ਦਾ ਬਿਲਕੁਲ ਵੀ ਨਹੀਂ ਹੋਣ ਦਾਂਗੀ। ਜੋ ਜਾਦੂ ਮੈਨੂੰ ਉਪਹਾਰ 'ਚ ਮਿਲਿਆ ਉਹਨੂੰ ਮੈਂ ਕਮਾਉਣ ਵਾਸਤੇ ਨਹੀਂ ਵਰਤਾਂਗੀ। ਅੱਜ ਤੋਂ ਮੈਂ ਆਪਣੇ ਜਾਦੂ ਦਾ ਇਸਤੇਮਾਲ ਇਮਾਨਦਾਰੀ ਨਾਲ ਕਰਾਂਗੀ ਅਤੇ ਕਿਸੇ ਵੀ ਜੰਗਲ ਵਾਲੇ ਤੋਂ ਇਹਦੇ ਪੈਸੇ ਵੀ ਨਹੀਂ ਲਵਾਂਗੀ। ਇਹ ਗੱਲ ਸੁਣ ਕੇ ਜੰਗਲ ਵਾਸੀ ਬਹੁਤ ਹੀ ਖੁਸ਼ ਹੋਏ ਅਤੇ ਸਾਰਿਆਂ ਨੇ ਗੁਲਗੁਲੀ ਨੂੰ ਆਸ਼ੀਰਵਾਦ ਵੀ ਦਿੱਤਾ। ਉੱਤੇ ਹੀ ਫੁੱਲਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਹਨੇ ਸਾਰਿਆਂ ਤੋਂ ਇਹਦੀ ਮਾਫ਼ੀ ਮੰਗੀ ਅਤੇ ਉਸ ਦਿਨ ਤੋਂ ਕਦੇ ਵੀ ਗੁਲਗੁਲੀ ਨੇ ਆਪਣੀ ਜਾਦੂਈ ਸ਼ਕਤੀਆਂ ਦਾ ਗਲਤ ਫਾਇਦਾ ਨਹੀਂ ਚੱਕਿਆ ਅਤੇ ਸਾਰੇ ਜੰਗਲ ਵਾਸੀਆਂ ਦਾ ਖੁਸ਼ੀ ਖੁਸ਼ੀ ਇਲਾਜ ਕਰਨ ਲੱਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਭ ਤੋਂ ਪਹਿਲਾਂ ਸਾਡੇ ਵੀਡੀਓਜ਼ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਬੈੱਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ। ਤੁਸੀਂ ਕਿਸੇ ਦੇ ਦਿਲ ਦਾ ਦਰਦ ਤਾਂ ਨਹੀਂ ਦੂਰ ਕਰ ਸਕਦੇ ਪਰ ਗੋਡਿਆਂ ਦਾ ਦਰਦ ਤਾਂ ਦੂਰ ਕਰ ਸਕਦੇ ਹੋ। ਹਰ ਦਰਦ ਨੂੰ ਕਰੇ ਨਾਕਾਮ ਡੀ ਮਾਰਕ ਔਰਥੋਬਾਮ।